Non dite mai apre più, ma per me nel bocchino di cale di andare. Ma c'è un mio segnale, oh. Dime, perché non calzerà anche della te? Lo senti di interpì? Ma tarda sarà la tua stessa che ha di saggiato, un bocchino di cale di canna. La sarmo agliata, la panino che mi ha fatto. Meria mamma bella tigna, meria morsa tigna. Meria mamma bella tigna, tigna, maia tecca e no, tigna, tigna, roba e no, tigna, tigna, tigna. ਗੋਲੀਆਂ ਫੈਲਾ ਕੇ ਕੋਈ ਬੰਦਾ ਅਮੀਰ ਬਣ ਕੇ ਵੱਡਾ ਬਣ ਕੇ ਮਜਲਾ ਤੇ ਉਠਾਏ ਸਵਾਲੀ ਬਣ ਕੇ ਮਵੇ ਸਵਾਲੀ ਬਣ ਕੇ ਮੇਰੀ ਸਾਇਣ ਨੇ ਸਰ ਚਾਇਆ ਇਮਾਮ ਫਰਮਾਉਂਦੇ ਬੱਕਰੀ ਕਹੇ ਤੁਸਾਂ ਨਾ ਦੇਣ ਤੇ ਜੀਂਦਾ ਵੰਜੇ ਮਰ ਕੇ ਨਿਕਲੇ ਮੇਰਾ ਦੀ ਜੋਨੀ ਚ ਬੈ ਪਿਆ ਸੀ ਦਾਮਨ ਪਵਨ ਦਾਮਨ ਪਵਨ ਸਾਡੀ ਜਵਾਨੀ ਦਾਮਨ ਪਵਨ ਮੈਂ ਬੱਤ ਨਾ ਰੋਸਾ ਨਾਮ ਫਰਮਾਇਦੇ ਮੇਰੀ ਜ਼ਮਾਨਤ ਮਨਜ਼ੂਰ ਕਰੇਂਦੇ ਮੇਰੀ ਮਾਂ ਬਾਜ਼ਾਰ ਆਵੇ ਮੇਰਾ ਮਨਜ਼ੂਰ ਹੈ ਅੱਛਾ ਵੇ ਆਬਦ ਜਿਵੇਂ ਨਿੱਪੀ ਮੈਂ ਨਿਭਾਈ ਸਾ ਇਤਨੀ ਮਿਹਰਬਾਨੀ ਕਰ ਮੈਂ ਮੋਸਨ ਆਜ਼ਮ ਦੇ ਕੀਆਂ ਇਹਨਾਂ ਬੀਬੀਆਂ ਦੇ ਬੜੇ ਅਹਿਸਾਨ ਇਹ ਬੱਕਰੂ ਕੁੜੀਆਂ ਤੇ ਝੋਲੀਆਂ ਭਰ ਕੇ ਆਈਆਂ ਹੁਣ ਕਈ ਦਾ ਪੁੱਤਰ ਕੋਈ ਨਹੀਂ ਕਈ ਦਾ ਵਿਰਾ ਕੋਈ ਨਹੀਂ ਮੈਂ ਚਾਹਨੀ ਆ ਮੈਂ ਦਾ ਜਿੱਕੀ ਸਲਾਮ ਕਰਾਂ ਅੰਦਰ ਜਵਾਬ ਸਾਰਿਆਂ ਤੋਂ ਪਹਿਲੇ ਉਹਦੀ ਝੋਲੀ 'ਚ ਵੱਜ ਬੈਠੀ ਜਾਂਦੀ ਔਲਾਦ ਜਾਂਦੀ ਔਲਾਦ ਕੋਈ ਝੋਲੀ 'ਚ ਬਹਿ ਕੇ ਆਉਂਦੀ ਆ ਮੇਰੀ ਬੇ ਔਲਾਦ ਯਤੀਮ ਧੀ ਦਾਸ ਝੋਲੀ ਜਾ ਬੈਠੀ ਹੋ ਮੇਰੀ ਪੁੱਤਰਾ ਮੋਈ ਜਬੀਬ ਬਬੀਬੀ ਦਾ ਫਿਰ ਸਲਾਮ ਪਾਕਿਸਤਾਨ ਤੋਂ ਆਏ ਹੋਏ ਮੋਮਨੀ ਮੋਮਨਾਤ ਬਸ ਉੱਥੇ ਆਈਏ ਜਿੱਥੇ ਧੁੱਪ ਮੰਗਵਾਈ ਮਾਂ ਦੇ ਗੱਲ ਚ ਪਾਈ ਪਾਈਆਂ ਮਾਂ ਦਾ ਮੱਥਾ ਚੁੱਕ ਗਿਆ ਦੀ ਕਿਸਮਤ ਨਾਲ ਅਲੀ ਦੀ ਨੋਹ ਬਣੀ ਹੈ ਜਵਾਨ ਬੈਠੋ ਮੇਰਾ ਬੱਚਾ ਜਿਹੜੇ ਮੁੱਕਾ ਨੀ ਆਏ ਬੈਠੋ ਸੱਤਰ ਫੜਨ ਲੱਗਾ ਹਰ ਬੰਦੇ ਦੀ ਇਬਾਦਤ ਤੋਂ ਬੱਚੇ ਬਾਅਦ ਗੱਲ ਚ ਬਾਈ ਜਦਾਨ ਦੇ ਪੂਰੇ ਸੱਜਾਦ ਦੀ ਚੀਖ ਮਾਂ ਦੇ ਗੱਲ ਬਾਈ ਕਿਹੜੀਆਂ ਇੰਜ ਆਈਏ ਜਿਵੇਂ ਛਿੱਕ ਤੇ ਪਾਣੀ ਆਉਂਦਾ ਮੇਰਾ ਦੀ ਕੰਨ ਤੋਂ ਖੂਨ ਟੂਟ ਕੇ ਆਦੀ ਕੋਈ ਦੁਨੀਆਂ ਦਾ ਬਦ ਨਸੀਬ ਬੰਦਾ ਜਿਹਦੀ ਇਬਾਦਤ ਨਾ ਮੇਰਾ ਦੀ ਕੰਨ ਤੂੰ ਬੱਦੇ ਹੱਥਾਂ ਨਾਲ ਖੂਨ ਟੂਟ ਕੇ ਆਦੀ ਸੱਜਾਦ ਮੈਂ ਪੁੱਛ ਸਕਦੀ ਹਾਂ ਇੱਧਰ ਕਿਉਂ ਮਰੇਂਦੇ ਇਮਾਮ ਫਰਮਾਉਂਦੇ ਜਿਤਨੇ ਤੱਕ ਮੈਂ ਬਰਦਾਸ਼ਤ ਕਰ ਸਕਦਾ ਤੂੰ ਮਿਲਦੀ ਰਹੋ ਆਪਣੀਆਂ ਜੋੜੀਆਂ ਫੈਲਾਓ ਮੈਂ ਸਮੇਂ ਮੇਰੀਆਂ ਖੁਸ਼ੀਆਂ
ਕਹਿੰਦਾ ਤੇਰੇ ਬਗੈਰ ਮੈਂ ਮੁਸ਼ਕਲ ਕੁਸ਼ਾ ਦੀ ਪੋਤਰੀ ਆ, ਜ਼ਮੀਨ ਤੇ ਬਹੁ ਅੱਜ ਇੰਚ ਆ ਜਿਵੇਂ ਕਾਰੀ ਕੁਰਾਨ ਮੈਂ ਉਜੜੀਆਂ ਦਾ ਇੱਕੋ ਸਲਾਮ ਸੱਜਾਦ ਜ਼ਮੀਨ ਤੇ ਬੈਠੇ ਕੜੀਆਂ ਵਾਲੇ ਹੱਥਾਂ ਤੇ ਬਹਿਣ ਸੱਜਾਦ ਦਮੂ ਜਨਤਾਨ ਦੇ ਪਾਸੇ ਸਕੀਨਾ ਦਮੂ ਪਰਦਾਰਾ ਦੇ ਪਾਸੇ ਰਸੀਆਂ ਵਾਲੇ ਅੱਛਾ ਏ ਬੀਬੀਆਂ ਦੀ ਮੈਲੀਆਂ ਮਾਵਾਂ ਅੱਲਾ ਰਾਸ਼ਨੀ ਦੀ ਲੰਮੇ ਸਫ਼ਰ ਆਏ ਮੇਰੇ ਕੋਲੋਂ ਕੋਈ ਤਕਲੀਫ ਯਤੀਮ ਸਮਝ ਕੇ ਮਾਫ ਕਰੇ ਦੀ ਮਰਨ ਪਈ ਨੀ ਜਵਾਨ ਬੈਠੋ ਸਾਡੇ ਮਜ਼ਹਬ ਵਿੱਚ ਮਾਰ ਚੁੱਕੇ ਪਹਿਲਾ ਬੂਹਾ ਖੁੱਲਾ ਹਾੜ ਦਾ ਮਹੀਨਾ ਹੈ ਗਰਮੀ ਦਾ ਜ਼ੋਰ ਜਿੰਦਾਨ ਦਾ ਪਹਿਲਾ ਬੂਹਾ ਖੁੱਲਾ ਹੈ ਦੂਜਾ ਖੁੱਲਾ ਹੈ ਤੀਜਾ ਖੁੱਲਾ ਹੈ ਬਿਨਾ ਦਾ ਗੱਲ ਖੁੱਟਣ ਲੱਗ ਮੇਰੀ ਸੈਣਾ ਦੀ ਇਹ ਬਹੁ ਅੰਧਾਰਾ ਹੈ ਸਰਦਾਰ ਮਹਿਦੀ ਅਬਾਸ ਤੀਜਾ ਦਰਵਾਜ਼ਾ ਖੁੱਲ੍ਹਾ ਹੈ ਦਰਵਾਜ਼ਾ ਹੈ ਸੱਜਾ ਕੋਈ ਮੰਨੇ ਨਾ ਮੰਨੇ ਮੈਂ ਮੰਨ ਗਈ ਕੈਦ ਚ ਰਹਿ ਕੇ ਵੀ ਕਰੀਮ ਦਰਵਾਜ਼ਾ ਮੈਂ ਮਿੰਨਤ ਕਰੇ ਅੱਜ ਮੈਂ ਮੰਗਦਾ ਮੇਰੀ ਮਦਦ ਕਰ ਇਮਾਮ ਫਰਮੈਂਦਰ ਕੇ ਮੰਗਦਾ ਹੈ ਹੱਥ ਜੋੜ ਕੇ ਆਦ ਇਹ ਚਾਬੀ ਦੇਣਾ ਅਗਲੇ ਦਰਵਾਜ਼ੇ ਆਪ ਖੋਲ ਇਮਾਮ ਦੇ ਤੂੰ ਕਿਉਂ ਨਹੀਂ ਖੁੱਲੇਂਦਾ ਦੇ ਗਰਮੀ ਪਾਉ ਯਦਾ ਦੇ ਸ਼ਰਮ ਨਹੀਂ ਵੀ ਆਉਂਦੀ ਸੱਤਵੀਂ ਕੋਠੀ ਆਈ ਹੈ ਬਿਰਾ ਦਾ ਗੱਲ ਕੁੱਟਣ ਲੱਗ ਇਮਾਮਾ ਦੇ ਮੈਂ ਭੈਣ ਦੇ ਹੱਥ ਛੁੜਾਵਾਂ ਮੇਰੀ ਭੈਣ ਜਲ ਪੋਸ ਪਾਕਿਸਤਾਨ ਵਾਲਿਓ ਸੱਜਾ ਜ਼ਮੀਨ ਸੱਜਾ ਛੁੜੇ ਦੇ ਖੰਭਾ ਪੱਖੀ
ਤੇ ਮੈਂ ਤੈਨੂੰ ਸਬਕ ਪਾਈ ਨੂੰ ਕੱਲੀ ਕੋਟੀ ਛੋੜ ਕੇ ਬੁੱਢੜੇ ਰੋਵੇ ਨਰੋ ਮੈਨੂੰ ਆਉਂਦੀ ਮਰਜ਼ੀ ਜਿਹੜੇ ਕਲੀਅਰ ਜਵਾਨ ਚੌਂ ਸਾਲਾਂ ਦੀ ਭੈਣ ਨੂੰ ਕਲੀਆ ਛੋੜ ਕੇ ਜਿੰਦਾ ਚੁ ਨਿਕਲਣ ਲੱਗਾ ਵਿਰਾ ਦਾ ਦਾਮਨ ਨੱਪਿਆ ਸਹਿਰਾ ਦੀ ਮੈਨੂੰ ਫੇਰ ਨਾ ਸਮਝ ਪਾ ਕਰਦੀ ਨੌਕਰ